ਉਹ ਜੀ ਸਰ ਤਿਆਰ ਹੋ ਗਈ ਹੈ G3 ਗੋਲੀ ਪੈ ਗਈ ਹੈ। ਗੋਲੀ ਚੈੱਕ ਕਰੋ ਕਿੱਡੀ ਵੱਡੀ ਗੋਲੀ, ਚੈੱਕ ਕਰਾਓ ਨਾ, ਨੇੜਿਓਂ ਚੈੱਕ ਕਰਾਓ, ਗੋਲੀ ਵੇਖ ਲਈ ਜੇ ਸਰ। ਗੋਲੀ ਪਾਤੀ G3 ਦੇ ਵਿੱਚ ਬਾਈ ਨੇ, ਤੇ ਉਹ ਬਿਲਕੁਲ ਸਾਹਮਣੇ ਸਾਡੇ ਕੋਲ ਇੱਕ ਬੋਤਲ ਹੈ, ਤੇ ਬੋਤਲ ਦੇ ਉੱਤੇ ਪਿਆ ਢੱਕਣ ਸਟਿੰਗ ਦਾ। ਇਹ ਢੱਕਣ ਡਾਣਾ ਬਾਈ ਨੇ। ਚਲੋ ਜੀ ਸਰ ਕਰੋ ਤਿਆਰ, ਨਿਸ਼ਾਨਾ ਬੰਨੋ ਜ਼ਰਾ, ਮਿਸ ਨਾ ਹੋਵੇ, ਨਹੀਂ ਤੇ ਤੁਹਾਨੂੰ ਬੋਤਲਾਂ ਤੁਹਾਨੂੰ ਸਟਿੰਗ ਪੈ ਜਾਣੀ ਜੀ। ਹਾਂ ਸਟਿੰਗ ਲੱਗ ਗਈ ਸਾਡੀ, ਹਾਫ ਲੀਟਰ ਸਟਿੰਗ ਸਰ ਤੁਹਾਨੂੰ ਪੈ ਜਾਣੀ। ਓਕੇ ਹੋ ਗਿਆ, ਡਨ ਕਰੋ। ओके ये देखे ओ भाई साहब ये वापस आ गया। इसने हाल देखो जरा क्यों मैं ओ यार ये तो वापस आ गया, देखो ढक्कन देखो। ओए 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 ये देखो ढक्कन ये पड़ा हुआ इधर आ गया। वो हाँ ये देखो यार ये लगा, ये देखो भाई साहब, चेक करो, मोरी कर दी है भाई ने ढक्कन को। और देखते हैं कि बोतल दे विच मतलब कोई निशान तो नहीं पिया। बोतल नु आओ, बोतल नु तो नहीं बजा, बोतल जे बज गया भाई साहब काम खराब हो जाएगा। बोतल बिल्कुल फ्रेश है, बोतल बिल्कुल फ्रेश, चेक करो जरा भी भाई साहब, बोतल नु कोई खराश नहीं आई, वेख रहा जी। ते आ चेक करो, ऐसी गन जेडी बेचना चाह रहे हैं, ठीक है। बाकी सारी गन जेडी ना बेचनी है ਤੁਹਾਨੂੰ ਵਹਾਵਾਂਗੇ, ਠੀਕ है। G3 एयर गन पैकिंग सारी है साडे कोल, सारी पैकिंग है A1 है। हां स्पेशल पेशावर तो लियांदी सी ना भाई, पेशावर तो मेड इन तुर्की, मेड इन तुर्की है, ठीक है जी। ते आई पेशावर तो है, पेशावर तो ਜਿਹੜਾ ਭਾਈ ਲੈਣਾ ਚਾਹੁੰਦਾ ਕੰਟੈਕਟ ਕਰੇ ਤੇ ਭਾਈ ਸਾਹਿਬ ਦੇ ਦਿੰਨੇ ਆ। ਮਸਲਾ ਇਹਦੀ ਰੇਂਜ ਕਿੰਨੀ ਹੈ ਜੀ? ਇਹਦੀ ਰੇਂਜ ਹੈ ਤਕਰੀਬਨ ਕੋਈ 555, ਤਕਰੀਬਨ ਅੱਧਾ ਕਿਲੋਮੀਟਰ। ਹਾਂ ਤਕਰੀਬਨ ਅੱਧਾ ਕਿਲੋਮੀਟਰ ਰੇਂਜ ਹੈ ਭਾਈ ਸਾਹਿਬ, ਤਕਰੀਬਨ ਹੋਣੀ ਇਸ ਤੇ ਇਹਦੇ ਹਾਂ ਅੱਧਾ ਕਿਲੋਮੀਟਰ ਹੋਣੀ, 4 ਕੁ ਕਿੱਲੇ ਤੇ ਹੋਣੀ ਹੈ ਕਿ ਜ਼ਿਆਦਾ? ਨਹੀਂ 1 ਵੀਘਾ ਹੋਣੀ, 1 ਵੀਘਾ 10 ਫੁੱਟ 10 ਕਰੂੰ।